हेलो एवरीवन, मोस्ट वेलकम टू योर ऑन चैनल राइट ऑन। तां जे तुसी भी तैयारी कर रहे हो पीएस टेट दे लई जो सी टेट दे लई तो जरूर सबसक्राइब करो इस चैनल नूं, बहुत ज़्यादा हेल्पफुल होएगा तुहाडे लई। तां जी बिल्कुल फिर करिए कंटिन्यू। अज आपां करना है ब्रूनर्स कोग्निटिव डेवलपमेंट थ्यूरी। ठीक है जी, बहुत छोटी जी थ्यूरी है। ठीक है, ये बस अगर गल करिए स्पायरल स्पायरल की गल की गई है। ठीक है, और उसके अलावा कुछ स्टेजेस ने जो ब्रूनर द्वारा दी गई ने। ठीक है, तो ये कोई ज़्यादा लंबी नहीं है। ठीक है, बहुत छोटा जहा वीडियो रहेगा और बहुत ही छोटी जी थ्यूरी है, ये अज आप सारा ही कवर कर लवेंगे। ठीक है जी, तो बिल्कुल देखते हैं इस चीज़ को। ठीक है, और हाँ जी क्वेश्चन बन जाते कई बार। ठीक है, तो इग्नोर तो बिल्कुल ना करो, इग्नोर तो कोई भी टॉपिक नहीं करना, आप सारे ही कवर करने ने। ठीक है जी, तो जेकर तुम हले भी फर्स्ट टाइम आए हो इस चैनल के उपर तैयारी कर रहे हो पी एस टैट की, तो जरूर सबसक्राइब कर लियो, बहुत ज़्यादा हेल्पफुल होएगा। पूरा तो हमें एक स्टडी मटीरियल मिल रहा है विदाउट एनी कोस्ट। ठीक है, तो बिल्कुल स्टार्ट कर दिया। चलो फिर आज के टॉपिक को देखो, टॉपिक का नेम तो सामने है ब्रूनर्स कोग्निटिव डेवलपमेंट थ्योरी। कोग्निटिव डेवलपमेंट की ही गल ब्रूनर ने भी की है, जो आप हुनी हुनी थ्योरी की सी प्रीवियस वीडियोज़ के पियाजेस कोग्निटिव डेवलपमेंट थ्योरी, जो गल उन्होंने कही सी कि बच्चा एक्टिविटीज़ के नाल सीखता है, वही गल ब्रूनर भी कहते हैं। उन्होंने भी कहा कि बच्चा एक्टिविटीज़ के नाल सीखता है, उन्होंने भी स्टेजिज़ के उपर थोड़ा जहा जोर दिता और स्टेजिज़ तीन स्टेजिज़ के उसको डिवाइड किया। ठीक है, और उन्होंने कहा कि जो बच्चे ने अपने ज्ञान का निर्माण आप करते हैं, जिमें कि प्याजी ने कहा कि प्याजी ने भी यही कहा कि बच्चे एक्टिविटीज़ करके अपने ज्ञान का निर्माण आप करते हैं, इसलिए प्याजी ने उन्होंने लिटिल साइंटिस्ट भी कहा। और ब्रूनर भी कहते हैं कि बच्चे, उन्होंने लिटिल साइंटिस्ट नहीं कहा बट हाँ जी उन्होंने ये गल कही है कि बच्चे एक्टिविटीज़ करते हैं और अपने ज्ञान का निर्माण आप करते हैं। ठीक है, उसके अलावा अगर गल करिए तो बिल्कुल वो कहते हैं कि जो प्रीवियस उन्होंने सीखा उसको नाल लेके चलते हैं। उन्होंने कंटिन्यूटी की गल की है कि लगातार बच्चे का जो डेवलपमेंट कोग्निटिव डेवलपमेंट हों रहा है, इदा नहीं है कि कदम हो गया कदम रुक गया, इदा नहीं होंगे। ठीक है, तो बिल्कुल जो बस आप पूरा इन्होंने थ्यूरी पढ़ा तो सारा कुछ ही क्लीयर हो जाना। तो फिर स्टार्ट करते हैं बिना टाइम वेस्ट किए। तो सब तो पहले तो थोड़े सामने ब्रूनर्स कोग्निटिव डेवलपमेंट थ्यूरी। ठीक है जी, तो बिल्कुल इन्हों का नेम तो सामने है। ठीक है, उस तो बाद अगर गल करिए तो इन्होंने बिल्कुल बुक दिती सी। ठीक है, बुक उन्होंने कही दिती सी द प्रोसैस ऑफ एजुकेशन, तुम इन्होंने बुक का नेम नोट कर सकते हो। तो बिल्कुल इन्होंने कंटिन्यू प्रोसैस की गल की सी। कंटिन्यू प्रोसैस मीन टू से सिंपल शब्दों में कि बच्चे का संज्ञानात्मक जो विकास है, दिमाग का जो विकास है, संज्ञानात्मक विकास वह ऑल द टाइम होंगे रहा, एक कंटिन्यू प्रोसैस है, ना कि डिसकंटिन्यू। तो प्याजे भी कंटिन्यूसली वाल जाते हैं, तो ओबियसली गल है ब्रूनर ने भी बिल्कुल कंटिन्यूस प्रोसैस ही इसनों किया है। ठीक है, इसके अलावा अगर गल करिए स्टेजिज़ की। ठीक है, ये देखो मेन गल अगर आप थ्यूरी बारे थोड़ा जहा जान रही है, तो थ्यूरी के उन्होंने सिर्फ इन चीज़ा के उपर जो स्टेजिज ने उन्होंने उपर फोकस किया है। इस अलावा उन्होंने यही कहा है कि बच्चे का जो दिमाग का विकास है वह अकॉर्डिंग टू एज होंगे। सैकेंड गल उन्होंने की है कि बच्चे अपने ज्ञान का निर्माण आप करते हैं एक्टिविटीज़ करके, तो उन्होंने एक्टिविटीज़ के उपर बच्चे लर्निंग बाय डूइंग राइट, तो उस उपर ज़्यादा थोड़ा जहा फोकस किया है। इसके अलावा उन्होंने कहा कि बच्चे ने जो वह इदा नहीं होंगे कि जेकर कुछ नवं सीख रहे हैं तो पिछला जो है वह भुल जाएंगे, तो बिल्कुल वह कह रहे हैं कि प्रीवियस भी उन्होंने माइंड रहा और प्रीवियस में लैके वह अगे सीखते हैं। और इदा नहीं होंगे कि आप कुछ नव सीखे, फॉर एग्जाम्पल आप ही देख लो कि आप अगर कुछ नव सीख रहे कि आप पिछला भुल जाने, नो, आप पिछले थोड़ा जहा बेस बना के उस दे उपर थोड़ा जा नोन टू अनोन लाइक तो बेस बना के उस तो होर ज़्यादा सीखने की कोशिश करते हैं। ठीक है, तो ये सारी गल्ला किन द्वारा गई सी ब्रूनर द्वारा गई गई सी। ठीक है, स्टेजेस की गल कर लें, स्टेजेस तुहाडे सामने ने। सब तो पहले हैगी इंट अगर आप गल करिए क्रियात्मक क्रियात्मक अवस्था की गल करिए। ठीक है, इनएक्टिव स्टेज आप जिसनों बोल दें, तो इनएक्टिव स्टेज के विच की गल की गई है, कहिंदे बच्चा जो है ये जो स्टेज है इसकी उम्र कितनी है, 0 to 3 साल तक। अगर आप नॉर्मली गल करिए इनएक्टिव स्टेज की, ठीक है, ये नाम तो ही क्लीयर हो रहे क्रियात्मक, क्रिया का मतलब की हो गया एक्टिविटीज़, सिंपल। छोटा बच्चा है 3 साल तक का बच्चा, अपन नॉर्मली देखते हो कुछ ना कुछ एक्टिविटीज़ करता रहता है, लाइक फॉर एग्जाम्पल। ठीक है, हुण उन्होंने बिल्कुल इन्हों तीन स्टेजिज़ के डिवाइड किया, तीन स्टेजिज़ के डिवाइड किया। द फर्स्ट वन इज़ इनएक्टिव स्टेज, जिद उन्होंने गल की कि बच्चा एक्टिविटीज़ के नाल सीखता है। सैकेंड हैगी है आइकोनिक इमेज, जिद उन्होंने गल की कि बच्चा इमेजिज़ के नाल सीखता है। एंड थर्ड वन इज़ सिंबोलिक इमेज स्टेज, जिद उन्होंने कहा कि बच्चा हुण इन्ना मच्योर हो जाता है कि सिंबल्स के नाल सीखना, लैंग्वेज के नाल सीखना शुरू कर देता है। इनएक्टिव जो इमेज है उसकी जो एज पीरियड है वह 0 to 3 साल तक का होंगे। ठीक है जी, और आइकोनिक जो इमेज पीरियड है वह होंगे 3 to 6 साल तक का। अगर गल करिए 6 or 7+ अपने को होंगी है सिंबोलिक स्टेज होंगी है। ठीक है, तो चलिए अगे देखो इनएक्टिव स्टेज बारे सब तो पहले आप स्टडी कर रहे हैं।
ਤਾਂ ਇਹਦੇ ਵਿੱਚ ਕੀ ਹੁੰਦਾ, ਇਸ ਪਿਕਚਰ ਤੋਂ ਆਪਾਂ ਨੂੰ ਕਲੀਅਰਲੀ ਨਜ਼ਰ ਆ ਰਿਹਾ ਕਿ ਬੱਚਾ ਕੀ ਕਰ ਰਿਹਾ, ਐਕਟੀਵਿਟੀ ਕਰ ਰਿਹਾ। ਔਰ ਵੈਸੇ ਵੀ 3 ਸਾਲ ਦਾ ਬੱਚਾ ਆਪਾਂ ਅਗਰ ਕੁਛ ਵੀ ਉਸਨੂੰ ਪਕੜਾ ਦਾਂਗੇ, ਉਸ ਨਾਲ ਉਹ ਖੇਡਦਾ, ਉਸ ਨਾਲ ਐਕਟੀਵਿਟੀਜ਼ ਕਰਦਾ, ਉਸਨੂੰ ਤੋੜ ਦਿੰਦਾ ਜਾਂ ਫਿਰ ਕੁਛ ਨਾ ਕੁਛ ਕਰਦਾ ਰਹਿੰਦਾ, ਠੀਕ ਹੈ। ਤਾਂ ਮਤਲਬ ਕੀ ਹੈ, ਬੱਚਾ ਇਹਦੇ ਵਿੱਚ ਕੀ ਹੈ, ਇੱਕ ਐਕਸ਼ਨਸ ਕਰਦਾ, ਐਕਸ਼ਨਸ ਕਰਕੇ ਉਹ ਕੀ ਕਰਦਾ, ਸਿੱਖਦਾ, ਠੀਕ ਹੈ। ਲਰਨਿੰਗ ਬਿਗੇਨਸ ਵਿਦ ਦ ਐਕਸ਼ਨ, ਐਕਸ਼ਨ ਕਰਕੇ ਬੱਚਾ ਕੀ ਕਰਦਾ, ਸਿੱਖਦਾ। ਐਕਸ਼ਨ ਔਨ ਫਿਜ਼ੀਕਲ ਓਬਜੈਕਟ, ਹੁਣ ਐਕਸ਼ਨ ਕਿਹਦੇ ਉੱਪਰ ਕੀਤੇ ਜਾਂਦੇ ਆ, ਫਿਜ਼ੀਕਲ ਓਬਜੈਕਟ ਮੀਨ ਟੂ ਸੀ ਕੋਈ ਇੱਦਾਂ ਦਾ ਓਬਜੈਕਟ ਜਿਸ ਨੂੰ ਆਪਾਂ ਟੱਚ ਕਰ ਸਕਦੇ ਹਾਂ, ਠੀਕ ਹੈ, ਜਿਸ ਨੂੰ ਆਪਾਂ ਦੇਖ ਸਕਦੇ ਹਾਂ। ਤਾਂ ਉਹ ਸਾਰੇ ਓਬਜੈਕਟਸ ਜਿਹਨਾਂ ਨੂੰ ਆਪਾਂ ਟੱਚ ਕਰ ਸਕਦੇ ਹਾਂ, ਦੇਖ ਸਕਦੇ, ਜਦੋਂ ਉਹ ਉਹਨਾਂ ਸਾਹਮਣੇ ਹੁੰਦੇ ਆ, ਤਾਂ ਉਸਦੇ ਉੱਪਰ ਕੁਛ ਨਾ ਕੁਛ ਆਪਣੀ ਐਕਟੀਵਿਟੀਜ਼, ਕੁਛ ਨਾ ਕੁਛ ਆਪਣਾ ਕਰਦੇ ਰਹਿੰਦੇ ਆ, ਜਿਹਦੇ ਨਾਲ ਉਹ ਸਿੱਖਦੇ ਆ, ਠੀਕ ਹੈ, ਔਰ ਆਊਟਕਮ ਫਰੋਮ ਦੀਸ ਐਕਸ਼ਨਸ, ਠੀਕ ਹੈ। ਤਾਂ ਬਿਲਕੁਲ ਇਹ ਸੀਗੀ ਆਪਣੀ ਇਨਐਕਟਿਵ ਸਟੇਜ, ਜਿਹਦੇ ਵਿੱਚ ਆਪਾਂ ਦੇਖ ਪਾ ਰਹੇ ਹਾਂ ਕਿ 0 ਤੋਂ 3 ਸਾਲ ਤੱਕ ਦਾ ਸਮਾਂ ਹੁੰਦਾ, ਐਕਟੀਵਿਟੀ ਬੇਸਡ ਹੁੰਦਾ, ਐਕਸ਼ਨ ਬੇਸਡ ਲਰਨਿੰਗ ਵੀ ਜਿਸਨੂੰ ਆਪਾਂ ਬੋਲ ਸਕਦੇ ਹਾਂ। ਉਮੀਦ ਹੈ ਇੰਨੀ ਚੀਜ਼ ਕਲੀਅਰ ਹੋ ਗਈ ਹੋਊਗੀ, ਠੀਕ ਹੈ। ਕਿਉਂਕਿ ਇੱਦਾਂ ਦਾ ਅਗਰ ਗੱਲ ਕਰੀਏ ਤਾਂ ਸਟੇਜਿਸ ਆਪਾਂ ਜੀਨ ਪੈ ਜਿਹਦੀ ਵੀ ਪੜ੍ਹ ਚੁੱਕੇ ਹਾਂ, ਜੋ ਜਨਰਲ ਸਟੇਜਿਸ ਨੇ ਡਿਵਲਪਮੈਂਟ ਦੀ, ਉਹ ਵੀ ਆਪਾਂ ਪੜ੍ਹ ਚੁੱਕੇ, ਤਾਂ ਹੁਣ ਤੱਕ ਤਾਂ ਆਪਾਂ ਨੂੰ ਪ੍ਰੋਪਰਲੀ ਕਲੀਅਰ ਹੋ ਗਿਆ ਹੋਣਾ ਕਿ ਬੱਚੇ ਕਿਸ ਸਟੇਜ ਦੇ ਵਿੱਚ ਕਿਹੜੀ ਐਕਟੀਵਿਟੀਜ਼ ਆਪਾਂ ਨੂੰ ਕਰਦੇ ਦੇਖਦੇ ਮਿਲਦੇ ਨੇ। ਸੈਕਿੰਡ ਅਗਰ ਆਪਾਂ ਗੱਲ ਕਰੀਏ, ਸੈਕਿੰਡ ਜੋ ਤੁਹਾਡੇ ਸਾਹਮਣੇ ਹੈ ਉਹ ਹੈ ਆਈਕੋਨਿਕ ਸਟੇਜ। ਆਈਕੋਨਿਕ ਸਟੇਜ ਕੀ ਹੈ, ਅਗਰ ਇਸ ਨੂੰ ਆਪਾਂ ਗੱਲ ਕਰੀਏ, ਇਮੇਜ ਦੇ ਉੱਪਰ ਬੇਸਡ ਹੁੰਦੀ ਹੈ, ਬੱਚੇ ਇਮੇਜਸ ਨਾਲ ਸਿੱਖਦੇ ਨੇ। ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ, ਸੋਰੀ ਇੱਥੇ 1 ਜਾਂ 3 ਕਰ ਲਓ, ਹਾਂਜੀ, 3 ਤੋਂ 6 ਸਾਲ ਦਾ ਬੱਚਾ ਆਪਾਂ ਕਿਵੇਂ ਦੇਖਾਂਗੇ, 3 ਤੋਂ 6 ਸਾਲ ਦਾ ਬੱਚਾ ਆਪਾਂ ਮੋਸਟਲੀ ਦੇਖਦੇ ਹਾਂ ਕਿ ਬੱਚੇ ਕੁਛ ਨਾ ਕੁਛ ਐਕਟੀਵਿਟੀ ਇਮੇਜਸ ਨਾਲ ਸਿੱਖਦੇ ਨੇ। ਅਗਰ ਬੱਚੇ ਨੂੰ ਆਪਾਂ ਸਿਖਾਉਂਦੇ ਵੀ ਹਾਂ, ਮੋਸਟਲੀ 3 ਤੋਂ 6 ਸਾਲ ਤੱਕ ਦਾ ਬੱਚਾ ਸਕੂਲ ਦੇ ਵਿੱਚ ਉਸਦੀ ਸਟਾਰਟਿੰਗ ਹੁੰਦੀ ਹੈ, ਤੁਸੀਂ ਕਦੇ ਉਹਨਾਂ ਦੀ ਬੁੱਕਸ ਖੋਲ੍ਹ ਕੇ ਦੇਖਿਓ, ਸਿਰਫ ਅਤੇ ਸਿਰਫ ਪਿਕਚਰਸ ਨਾਲ, ਅਲਫਾਬੈਟਸ ਅੱਖਰ ਬਹੁਤ ਥੋੜ੍ਹੇ ਹੁੰਦੇ ਔਰ ਪਿਕਚਰਸ ਬਹੁਤ ਜ਼ਿਆਦਾ ਹੁੰਦੀਆਂ, ਕਿਉਂਕਿ ਬੱਚੇ ਦੇਖ ਕੇ ਸਿੱਖਦੇ ਆ। ਅਗਰ ਆਪਾਂ ਨੂੰ ABC ਵੀ ਸਿਖਾ ਰਿਹਾ ਉਹਨਾਂ ਨੂੰ, ਦੈਨ A4 Apple ਦੀ ਇੱਕ ਇਮੇਜ ਹੁੰਦੀ ਹੈ, ਤਾਂ ਕਿ ਬੱਚੇ ਇਮੇਜਸ ਨਾਲ ਸਿੱਖਦੇ ਆ, ਉਸ ਤਰੀਕੇ ਨਾਲ ਹੀ ਉਹਨਾਂ ਦਾ ਜੋ ਬੁੱਕਸ ਨੇ, ਉਹਨਾਂ ਦੀ ਪਾਠਕ੍ਰਮ ਹੈ, ਉਹਨਾਂ ਦੀ ਐਕਟੀਵਿਟੀਜ਼ ਨੇ, ਉਹ ਡਿਜ਼ਾਈਨ ਕੀਤੀਆਂ ਹੋਈਆਂ ਹੁੰਦੀਆਂ ਨੇ, ਠੀਕ ਹੈ। ਬੱਚੇ ਇਮੈਜੀਨੇਸ਼ਨ ਕਰਦੇ ਆ, ਤਾਂ ਬਿਲਕੁਲ ਜੋ ਸੈਕਿੰਡ ਸਟੇਜ ਹੈ ਆਪਣੀ, ਉਹ ਕਿਹੜੀ ਹੈ, ਆਈਕੋਨਿਕ ਸਟੇਜ ਹੈ, ਠੀਕ ਹੈ। ਬੱਚੇ ਦੇ ਵਿੱਚ ਇਮੈਜੀਨੇਸ਼ਨ ਵੀ ਕਰਦੇ ਆ, ਨੋ ਡਾਊਟ, ਕਿਉਂਕਿ ਸਟੋਰੀਜ਼, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਸਟੋਰੀਜ਼ ਬੱਚਿਆਂ ਨੂੰ ਪਸੰਦ ਹੁੰਦੀਆਂ, ਰਾਈਟ, ਇਮੈਜੀਨੇਸ਼ਨ ਵੀ ਕਰਦੇ ਆ, ਔਰ ਉਹ ਸਿੱਖਦੇ ਕਿੰਨਾ ਨਾਲ ਹੈ, ਇਮੇਜਸ ਨਾਲ ਸਿੱਖਣਾ ਸ਼ੁਰੂ ਕਰ ਦਿੰਦੇ ਆ। ਇਹਨੂੰ ਆਪਾਂ ਇਹ ਵੀ ਕਹਿ ਸਕਦੇ ਕਿ ਕੰਕਰੀਟ ਇੱਕ ਤਰੀਕੇ ਨਾਲ, ਕੰਕਰੀਟ ਮਤਲਬ ਮੂਰਤ ਚੀਜ਼ਾਂ ਨੂੰ ਦੇਖ ਕੇ ਉਹ ਸਿੱਖਦੇ ਆ, ਮੂਰਤ ਜਿਵੇਂ ਇਮੇਜਸ ਹੋ ਗਈਆਂ, ਚਾਰਟਸ ਹੋ ਗਏ, ਜਾਂ ਸਾਹਮਣੇ ਕੋਈ ਚੀਜ਼ ਪਈ ਹੈ ਉਸਦੇ ਬਾਰੇ ਸਿੱਖਣਾ, ਠੀਕ ਹੈ। ਉਹ ਸਾਰਾ ਕੁਝ ਮਤਲਬ ਕੰਕਰੀਟ ਮਤਲਬ ਮੂਰਤ ਮਤਲਬ ਦੇਖ ਕੇ ਸਿੱਖਣਾ, ਠੀਕ ਹੈ ਜੀ। ਹੁਣ ਅਗਰ ਗੱਲ ਕਰੀਏ ਆਈਕੋਨਿਕ ਸਟੇਜ ਦੀ, ਤੁਸੀਂ ਇਸ ਐਕਟੀਵਿਟੀ ਦੇ ਵਿੱਚ ਦੇਖ ਰਹੇ ਹੋ ਕਿ ਬੱਚੇ ਸਿੱਖ ਰਹੇ ਨੇ, ਪਰ ਕਿਵੇਂ ਸਿੱਖ ਰਹੇ ਨੇ, ਉਹਨਾਂ ਸਾਹਮਣੇ ਇਮੇਜਸ ਨੇ, 1 ਹੈ ਤਾਂ 1 ਕੋਇਨ ਹੈ, 2 ਹੈ ਤਾਂ 2 ਨੇ, 3 ਹੈ ਤਾਂ 3 ਨੇ, ਇਸ ਤਰੀਕੇ ਨਾਲ ਬੱਚੇ ਸਿੱਖ ਰਹੇ ਨੇ। ਔਰ ਆਪਾਂ ਨੂੰ ਇਹ ਚੀਜ਼ ਆਮ ਦੇਖਣ ਨੂੰ ਮਿਲਦੀ ਹੈ 3 ਤੋਂ 6 ਸਾਲ ਦੇ ਬੱਚਿਆਂ ਦੀ ਲਰਨਿੰਗ ਦੇ ਵਿੱਚ, ਠੀਕ ਹੈ ਜੀ। ਇਸ ਨੂੰ ਆਪਾਂ ਕੀ ਕਹਿ ਸਕਦੇ ਹਾਂ, ਪਿਕਟੋਰੀਅਲ ਇਮੇਜ ਵੀ ਕਹਿ ਸਕਦੇ ਹਾਂ, ਪਿਕਟੋਰੀਅਲ ਦਾ ਮਤਲਬ ਇਮੇਜਸ ਹੀ ਤਾਂ ਹੁੰਦਾ, ਠੀਕ ਹੈ। ਦਿਸ ਸੈਕਿੰਡ ਸਟੇਜ ਕੀ ਹੁੰਦੀ ਹੈ, ਇਨਵੋਲਵ ਇਮੇਜਸ ਔਰ ਅਦਰ ਵਿਜ਼ੂਅਲ, ਵਿਜ਼ੂਅਲ ਮਤਲਬ ਜਿਹਨਾਂ ਨੂੰ ਦੇਖਿਆ ਜਾ ਸਕਦਾ, ਮੂਰਤ ਦੀ ਗੱਲ ਕਰ ਰਹੀ ਹਾਂ ਮੈਂ ਇੱਥੇ, ਠੀਕ ਹੈ। ਰੀਪ੍ਰਜੈਂਟ ਦਾ ਕੰਕਰੀਟ ਸਿਚੁਏਸ਼ਨ, ਠੀਕ ਹੈ, ਕਿੱਦਾਂ ਦੀ ਸਿਚੁਏਸ਼ਨ ਬਣਾ ਦਿੰਦੇ ਆ ਉਹਨਾਂ ਦੇ ਆਲੇ ਦੁਆਲੇ, ਕੰਕਰੀਟ ਮਤਲਬ ਮੂਰਤ ਮਤਲਬ ਦੇਖ ਕੇ ਸਿੱਖਣਾ, ਸਿੰਪਲ ਕਲੀਅਰ। ਆਈਕੋਨਿਕ ਦੇ ਵਿੱਚ ਕੀ ਹੁੰਦਾ, ਬੱਚੇ ਐਕਟੀਵਿਟੀਜ਼ ਕਰਦੇ ਆ, ਠੀਕ ਹੈ। ਅਗਰ ਆਪਾਂ ਉਹਨਾਂ ਸਾਹਮਣੇ ਇਹ ਵੀ ਰੱਖ ਦਾਂਗੇ ਤਾਂ ਕੀ 3 ਸਾਲ ਤੱਕ ਦੇ ਬੱਚੇ ਨੂੰ ਸਮਝ ਆਊਗਾ, ਨਹੀਂ ਆਊਗਾ। ਬਟ ਅਗਰ ਆਪਾਂ 3 ਤੋਂ 6 ਸਾਲ ਤੱਕ ਦੇ ਬੱਚਿਆਂ ਨੂੰ ਸਿਖਾ ਰਹੇ ਹਾਂ, ਆਪਾਂ ਕੰਕਰੀਟ ਨਾਲ ਸਿਖਾ ਰਹੇ ਹਾਂ, ਠੀਕ ਹੈ, ਸਮਝ ਰਹੇ ਇਸ ਚੀਜ਼ ਨੂੰ, ਠੀਕ ਹੈ। ਤਾਂ ਬਿਲਕੁਲ ਮੂਰਤ ਵਸਤੂਆਂ ਨੂੰ ਦੇਖਦੇ ਨੇ ਔਰ ਇਮੇਜਸ ਨਾਲ ਸਿੱਖਦੇ ਨੇ। ਥਰਡ ਅਗਰ ਗੱਲ ਕੀਤੀ ਹੈ, ਥਰਡ ਇਹਨਾਂ ਨੇ ਗੱਲ ਕੀਤੀ ਹੈ ਸਿੰਬੋਲਿਕ ਸਟੇਜ ਦੀ, ਤਾਂ ਸਿੰਬੋਲਿਕ ਸਟੇਜ ਵੱਲ ਚਲੇ ਜਾਂਦੇ ਹਾਂ। ਸਿੰਬੋਲਿਕ ਸਟੇਜ ਕੀ ਹੈ, ਜਿਸ ਨੂੰ ਆਪਾਂ ਅਗਰ ਗੱਲ ਕਰੀਏ 7 ਲੈਂਗੁਏਜ ਬੇਸਡ ਵੀ ਬੋਲਦੇ ਨੇ, 7+ ਹੁੰਦੀ ਆ, ਮਤਲਬ 7 ਸਾਲ ਅਤੇ 7 ਸਾਲ ਤੋਂ ਜੋ ਬੱਚੇ ਵੱਡੇ ਹੁੰਦੇ ਆ, ਠੀਕ ਹੈ, ਉਹਨਾਂ ਦੇ ਜੋ ਸਟੇਜ ਆਪਾਂ ਬੋਲ ਸਕਦੇ ਹਾਂ, ਉਸ ਨੂੰ ਆਪਾਂ ਬੋਲਦੇ ਹਾਂ ਸਿੰਬੋਲਿਕ। ਹੁਣ ਦੇਖੋ 7 ਸਾਲ ਤੋਂ ਬਾਅਦ ਬੱਚਾ ਇੰਨਾ ਕੁ ਹੋ ਜਾਂਦਾ ਕਿ ਉਹ ਲੈਂਗੁਏਜ ਨਾਲ ਸਿੱਖਣਾ ਸ਼ੁਰੂ ਕਰ ਦਿੰਦਾ। ਆਪਾਂ ਉਸਨੂੰ ਕਹਿੰਦੇ ਹਾਂ ਕਿ ਇਹ ਲਿਖ, ਆਪਾਂ ਕੋਈ ਪਿਕਚਰ ਨਹੀਂ ਦਿਖਾ ਰਹੇ ਉਸਨੂੰ, ਕੁਛ ਨਹੀਂ, ਆਪਾਂ ਉਸਨੂੰ ਬੋਲ ਰਹੇ ਹਾਂ ਕਿ ਇਹ ਲਿਖੋ, ਦੈਨ ਉਹ ਇਹ ਲਿਖਦਾ, ਉਹ ਵਰਡ ਨੂੰ ਪਕੜ ਰਿਹਾ, ਉਹ ਆਪਾਂ ਬੋਲ ਰਹੇ ਹਾਂ ਜੋ ਲੈਂਗੁਏਜ ਉਸਨੂੰ ਪਕੜ ਰਿਹਾ, ਉਹ ਕੀ ਹੈ, ਸਿੰਬਲਸ ਨਾਲ ਸਿੱਖਣਾ ਸ਼ੁਰੂ ਕਰ ਰਿਹਾ। ਪਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ ਜਾਂਦਾ, ਲਾਈਕ 10th+1, ਜਿਵੇਂ ਹੁਣ ਆਪਾਂ ਨੂੰ ਅਗਰ ਹਰ ਇੱਕ ਚੀਜ਼ ਇਮੇਜ ਨਾਲ ਪੜ੍ਹਾਉਣ ਦੀ ਜ਼ਰੂਰਤ ਨਹੀਂ ਹੈ। ਅਗਰ ਮੈਂ ਤੁਹਾਨੂੰ ਕਹਾਂ ਕਿ A4 Apple ਹੈ, ਕਿ ਤੁਹਾਨੂੰ ਐਪਲ ਦੀ ਇਮੇਜ ਦਿਖਾਉਣ ਦੀ ਜ਼ਰੂਰਤ ਹੈ, ਇਹ ਤਾਂ ਬਹੁਤ ਬੇਸਿਕ ਜੀ ਗੱਲ ਹੋ ਗਈ। ਅਗਰ ਅਦਰਵਾਈਜ਼ ਵੀ ਮੈਂ ਤੁਹਾਨੂੰ ਕੋਈ ਵੀ ਇੱਦਾਂ ਦੀ ਗੱਲ ਕਹਾਂ ਕਿ ਹਾਂਜੀ ਅਰਥ ਜੋ ਹੈ ਸਨ ਦੇ ਅਰਾਊਂਡ ਸਰਕਲਸ ਲਗਾਉਂਦੀ ਹੈ, ਕਿ ਉਸ ਚੀਜ਼ ਦੀ ਇਮੇਜਸ ਬਣਾਉਣ ਦੀ ਜ਼ਰੂਰਤ ਹੈ, ਆਪਾਂ ਸਿੰਬਲਸ ਨਾਲ, ਆਪਾਂ ਲੈਂਗੁਏਜ ਨਾਲ ਸਿੱਖਣਾ ਸ਼ੁਰੂ ਕਰ ਦਿੰਦੇ ਹਾਂ। ਸਮਝ ਰਹੇ ਇਸ ਚੀਜ਼ ਨੂੰ? ਸਿੰਪਲ ਸ਼ਬਦਾਂ ਵਿੱਚ ਗੱਲ ਕਰੀਏ, ਐਬਸਟ੍ਰੈਕਟ ਥਿੰਕਿੰਗ, 7 ਸਾਲ ਦਾ ਬੱਚਾ ਐਬਸਟ੍ਰੈਕਟ ਥਿੰਕਿੰਗ ਨਹੀਂ ਲਗਾਉਂਦਾ, ਬਟ ਜਿਵੇਂ ਜਿਵੇਂ ਉਹ ਗਰੋ ਕਰਦਾ ਜਾਂਦਾ, ਲਾਈਕ ਅਡੋਲਸੈਂਸ ਦੇ ਵਿੱਚ ਆਉਂਦਾ ਜਾਂਦਾ, ਤਾਂ ਹੌਲੀ ਹੌਲੀ ਉਹ ਐਬਸਟ੍ਰੈਕਟ ਥਿੰਕਿੰਗ ਵੀ
ਉਹਨਾਂ ਨਾਲ ਸਿੱਖਣਾ ਸ਼ੁਰੂ ਕਰ ਦਿੰਦਾ। ਠੀਕ ਹੈ, ਹੋਰ ਇਗਜ਼ਾਮਪਲਸ ਮੈਂ ਤੁਹਾਨੂੰ ਦੱਸਾਂਗੀ ਉਹਦੇ ਨਾਲ ਪ੍ਰੋਪਰਲੀ ਕਲੀਅਰ ਹੋ ਜਾਏਗਾ। ਤਾਂ ਬਿਲਕੁਲ ਸਿੰਬੋਲਿਕ ਇਮੇਜ ਇਮੇਜ ਕਿਹੜੀ ਹੁੰਦੀ ਹੈ, ਇਸਨੂੰ ਅਬਸਟ੍ਰੈਕਟ ਇਮੇਜ ਵੀ ਕਿਹਾ ਜਾਂਦਾ ਹੈ ਕਿ ਬੱਚੇ ਸੋਚਣਾ ਸ਼ੁਰੂ ਕਰ ਦਿੰਦੇ ਆ। ਦ ਲਾਸਟ ਸਟੇਜ ਦੇ ਵਿੱਚ ਕੀ ਹੁੰਦੀ ਹੈ, ਟੇਕ ਦ ਇਮੇਜ ਫਰੋਮ ਫਸਟ ਫਰੋਮ ਦ ਸੈਕਿੰਡ ਸਟੇਜ ਐਂਡ ਰਿਪ੍ਰਜੈਂਟ ਯੂਜਿੰਗ ਦ ਵਰਡਸ ਐਂਡ ਸਿੰਪਲ। ਹੁਣ ਦੇਖੋ ਇਹਦੇ ਵਿੱਚ ਇੱਕ ਚੀਜ਼ ਤੁਸੀਂ ਦੇਖ ਪਾ ਰਹੇ ਹੋ ਕਿ ਬੱਚੇ ਸਾਰਾ ਕੁਛ ਨਾਲ ਲੈ ਕੇ ਚੱਲ ਰਹੇ ਨੇ। ਠੀਕ ਹੈ, ਜੋ ਉਹਨਾਂ ਨੇ ਫਸਟ ਸਟੇਜ ਦੇ ਵਿੱਚ ਸਿੱਖਿਆ, ਠੀਕ ਹੈ, ਉਹਨਾਂ ਨੇ ਫਸਟ ਸਟੇਜ ਦੇ ਵਿੱਚ ਕੀ ਸਿੱਖਿਆ, ਐਕਟੀਵਿਟੀਜ਼ ਕਰਨਾ, ਫਿਜ਼ੀਕਲ ਐਕਟੀਵਿਟੀਜ਼ ਕਰਨਾ, ਉਸਨੂੰ ਨਾਲ ਲੈ ਕੇ ਉਹ ਕੁਛ ਇੱਦਾਂ ਦੀ ਐਕਟੀਵਿਟੀਜ਼ ਕਰ ਰਹੇ ਨੇ ਜੋ ਕਿ ਉਹ ਇਮੇਜਸ ਨੂੰ ਦੇਖ ਕੇ ਕਰ ਪਾ ਰਹੇ ਨੇ। ਮਤਲਬ ਜੋ ਉਹਨਾਂ ਨੇ ਫਸਟ ਸਟੇਜ ਦੇ ਵਿੱਚ ਸਿੱਖਿਆ ਸੀ ਉਹਨਾਂ ਨੇ ਉਸਨੂੰ ਛੱਡਿਆ ਨਹੀਂ, ਉਸਨੂੰ ਨਾਲ ਲੈ ਕੇ ਉਹ ਸੈਕਿੰਡ ਸਟੇਜ ਦੇ ਵਿੱਚ ਇਮੇਜਸ ਤੋਂ ਸਿੱਖ ਰਹੇ ਨੇ। ਸੈਕਿੰਡ ਦੇ ਵਿੱਚ ਉਹਨਾਂ ਨੇ ਇਮੇਜਸ ਤੋਂ ਸਿੱਖਿਆ, ਲਾਈਕ ਐਪਲ ਸਿੱਖਿਆ, ਜਿਵੇਂ ਕਿ ਆਪਾਂ ਗੱਲ ਕਰ ਰਹੇ ਸੀ ਕਿ ਏ ਫੋਰ ਐਪਲ ਹੈ, ਫਿਰ ਉਸਨੂੰ ਏ ਫੋਰ ਐਪਲ, ਐਪਲ ਦਾ ਜੋ ਸਿੰਬਲ ਹੈ ਏ, ਏ ਦਾ ਜੋ ਸਿੰਬਲ ਹੈ, ਠੀਕ ਹੈ, ਉਹਨਾਂ ਨੇ ਇਮੇਜਸ ਤੋਂ ਸਿੱਖਿਆ ਪਰ ਉਸਨੂੰ ਨਾਲ ਲੈ ਕੇ ਉਹ ਕੀ ਕਰ ਰਹੇ ਨੇ, ਉਸ ਤੋਂ ਬਾਅਦ ਓਨਲੀ ਸਿੰਬਲਸ ਨਾਲ ਪੜ੍ਹਨਾ ਸ਼ੁਰੂ ਕਰ ਰਹੇ ਨੇ। ਸਮਝ ਰਹੇ ਇਸ ਚੀਜ਼ ਨੂੰ, ਕਲੀਅਰ ਹੈ ਇਹ ਚੀਜ਼? ਤਾਂ ਆਪਣੇ ਨਾਲ ਮਤਲਬ ਪ੍ਰੀਵੀਅਸ ਨੌਲੇਜ ਨੂੰ ਵੀ ਉਹ ਨਾਲ ਲੈ ਕੇ ਚੱਲ ਰਹੇ ਨੇ। ਠੀਕ ਹੈ, ਇਹਦੇ ਕੰਸੈਪਟ ਜੋ ਹੈ ਅੱਗੇ ਤੁਹਾਡੇ ਨਾਲ ਸਟੱਡੀ ਕਰਾਂਗੇ। ਤਾਂ ਉਮੀਦ ਹੈ ਇਹ ਚੀਜ਼ ਕਲੀਅਰ ਹੋ ਗਈ ਹੋਏਗੀ ਕਿ ਇਹਦੇ ਵਿੱਚ ਬੱਚੇ, ਜ਼ਰੂਰੀ ਨਹੀਂ ਕਿ ਆਪਾਂ ਬੱਚੇ ਨੂੰ ਇਮੇਜਸ ਹੀ ਦਿਖਾਈਏ, ਬੱਚੇ ਸਿੰਬਲਸ ਨਾਲ ਲੈਂਗੁਏਜ ਨਾਲ ਪੜ੍ਹਨਾ ਸ਼ੁਰੂ ਕਰ ਦਿੰਦੇ ਨੇ। ਠੀਕ ਹੈ, ਹੁਣ ਜਿਵੇਂ ਕਿ ਤੁਸੀਂ ਇਹਦੇ ਵਿੱਚ ਦੇਖ ਪਾ ਰਹੇ ਹੋ, ਸਭ ਤੋਂ ਪਹਿਲਾਂ ਤਾਂ ਹੈਗੀ ਇਨਐਕਟਿਵ ਸਟੇਜ, ਉਸਦੇ ਵਿੱਚ ਇਸ ਤਰੀਕੇ ਨਾਲ ਬੱਚੇ ਨੂੰ ਸਿਖਾਇਆ ਜਾਂਦਾ। ਠੀਕ ਹੈ, ਬੱਚੇ ਇਹਨਾਂ ਨੂੰ ਆਪਣਾ ਐਜ਼, ਉਹਨਾਂ ਨੂੰ ਨਹੀਂ ਪਤਾ ਇਹ ਕਿਊਬ ਹੈ, ਸਕੁਅਰ ਹੈ, ਕੀ ਹੈ, ਨੋ, ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ, ਬਟ ਉਹ ਕੀ ਕਰ ਰਹੇ ਨੇ, ਜਸਟ ਖੇਡ ਰਹੇ ਨੇ, ਜਸਟ ਐਕਟੀਵਿਟੀਜ਼ ਕਰ ਰਹੇ ਨੇ, ਇੱਕ ਨੂੰ ਦੂਸਰੇ ਦੇ ਉੱਪਰ ਬੋਕਸ ਨੂੰ ਫਿਕਸ ਕਰਤਾ, ਜੋ ਉਹਦੇ ਉੱਪਰ ਰੱਖਤਾ, ਤਾਂ ਇਸ ਤਰੀਕੇ ਨਾਲ ਜਸਟ ਖੇਲ ਰਹੇ ਨੇ, ਐਕਟੀਵਿਟੀਜ਼ ਕਰ ਰਹੇ ਨੇ। ਬਟ ਜਦੋਂ ਉਹ ਥੋੜ੍ਹੇ ਜਿਹੇ ਅਗਰ ਗੱਲ ਕਰੀਏ ਆਈਕੋਨਿਕ ਸਟੇਜ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਨੂੰ ਇਮੇਜਸ ਨਾਲ ਦੱਸਿਆ ਜਾਂਦਾ। ਇਮੇਜਸ ਨਾਲ ਕਿਵੇਂ ਦੱਸਿਆ ਜਾਂਦਾ, ਦਿਸ ਇਜ਼ ਅ ਕਿਊਬ, ਉਹਨਾਂ ਨੂੰ ਆਪਾਂ ਜਦੋਂ ਵੀ ਪੜ੍ਹਾਉਂਦੇ ਹਾਂ ਨਾ, ਦਿਸ ਇਜ਼ ਅ ਕਿਊਬ, ਸ਼ੇਪਸ ਆਉਂਦੀਆਂ ਨੇ ਛੋਟੀ ਕਲਾਸ ਦੇ ਬੱਚਿਆਂ ਨੂੰ, ਤਾਂ ਜਾਂ ਤਾਂ ਉਹਨਾਂ ਦੀ ਬੁੱਕ ਦੇ ਵਿੱਚ ਇਮੇਜ ਹੋਏਗੀ, ਬੁੱਕ ਦੇ ਵਿੱਚ ਤਾਂ ਹੋਏਗੀ ਹੀ ਹੋਏਗੀ, ਇਸ ਤੋਂ ਇਲਾਵਾ ਆਪਾਂ ਖੁਦ ਇਨ ਦ ਰੀਅਲ ਸਿਚੁਏਸ਼ਨ ਉਹਨਾਂ ਸਾਹਮਣੇ, ਲਾਈਕ ਕੋਈ ਬੋਕਸ ਹੋਏਗਾ, ਕਿਊਬ ਬੋਕਸ ਹੋਏਗਾ, ਇੱਦਾਂ ਦੀ ਸਿਚੁਏਸ਼ਨ ਉਹਨਾਂ ਸਾਹਮਣੇ ਆਪਾਂ ਰੀਪ੍ਰਜੈਂਟ ਕਰਦੇ ਹਾਂ। ਠੀਕ ਹੈ, ਕਿ ਇਹ ਕਿਊਬ ਹੈ, ਦਿਸ ਇਜ਼ ਅ ਬੋਰਡ, ਬੋਰਡ ਨੂੰ ਆਪਾਂ ਕੀ ਬੋਲ ਸਕਦੇ ਹਾਂ, ਠੀਕ ਹੈ, ਇਹ ਕਿਹੜੀ ਸ਼ੇਪ ਹੋਏਗੀ, ਸਰਕਲ ਹੈ, ਬੋਲ ਨੂੰ ਆਪਾਂ ਕੀ ਬੋਲ ਸਕਦੇ ਹਾਂ, ਸਰਕਲ ਕੀ ਹੁੰਦਾ, ਸਾਰਾ ਕੁਛ ਆਪਾਂ ਉਹਨਾਂ ਦੇ ਸਾਹਮਣੇ ਰੀਅਲ ਸਿਚੁਏਸ਼ਨ ਦੇ ਵਿੱਚ ਰੀਪ੍ਰਜੈਂਟ ਕਰਦੇ ਹਾਂ। ਠੀਕ ਹੈ, ਕਿਆ ਇਮੇਜਸ ਨਾਲ ਸਿੱਖਣਾ ਜਾਂ ਰੀਅਲ ਦੇਖ ਕੇ ਸਿੱਖਣਾ। ਉਸ ਤੋਂ ਬਾਅਦ ਸਿੰਬੋਲਿਕ ਦੇ ਵਿੱਚ ਕੀ ਆਉਂਦਾ, ਸਿੰਬੋਲਿਕ ਇਮੇਜ ਦੇ ਵਿੱਚ ਹੁਣ ਬੱਚੇ ਸਿੱਖ ਚੁੱਕੇ ਨੇ ਸਾਰਾ ਕੁਛ, ਹੁਣ ਉਹਨਾਂ ਨੂੰ ਜਸਟ ਸਿੰਬਲਸ ਯਾਦ ਨੇ ਕਿ ਏ ਪਲੱਸ ਬੀ ਕਿਊਬ ਕੀ ਹੋਏਗਾ, ਏ ਕਿਊਬ ਪਲੱਸ ਥ੍ਰੀ, ਮਤਲਬ ਜੋ ਵੀ ਇੱਥੇ ਫੋਰਮੂਲਾ ਗਿਵਨ ਹੈ। ਠੀਕ ਹੈ, ਤਾਂ ਇੱਥੇ ਕੀ ਸਿੰਬਲਸ ਨਾਲ ਬੱਚੇ ਸਿੱਖ ਰਹੇ ਨੇ, ਹੁਣ ਇੱਥੇ ਇਹਨਾਂ ਨੂੰ ਇਸ ਚੀਜ਼ ਦੀ ਇਮੇਜ ਦਿਖਾਉਣ ਦੀ ਜ਼ਰੂਰਤ ਨਹੀਂ ਹੈ। ਠੀਕ ਹੈ, ਅਗਰ ਮੈਂ ਉਹਨਾਂ ਨੂੰ ਕਹਿ ਰਹੀ ਹਾਂ ਕਿ ਵੋਲੀਅਮ ਆਫ ਅ ਕਿਊਬ ਕਿੰਨਾ ਹੋਏਗਾ, ਤਾਂ ਉੱਥੇ ਉਹਨਾਂ ਨੂੰ ਕਿਊਬ ਦਿਖਾਉਣ ਦੀ ਜ਼ਰੂਰਤ ਨਹੀਂ ਹੈ ਕਿ ਹਾਂਜੀ ਆਹ ਕਿਊਬ ਹੈ, ਤਾਂ ਇਹਦਾ ਵੋਲੀਅਮ ਦੱਸੋ ਕਿੰਨਾ ਹੋਏਗਾ। ਠੀਕ ਹੈ, ਤਾਂ ਉਹ ਕੀ ਕਰਨਗੇ, ਆਪਣੇ ਜਸਟ ਇਮੈਜੀਨੇਸ਼ਨ ਆਪਾਂ ਬੋਲ ਸਕਦੇ ਹਾਂ, ਜਾਂ ਫਿਰ ਅਗਰ ਗੱਲ ਕਰੀਏ ਅਬਸਟ੍ਰੈਕਟ ਥਿੰਕਿੰਗ ਲਗਾ ਕੇ, ਉਹ ਬੜੀ ਈਜ਼ੀਲੀ ਸਿੰਬਲਸ ਨਾਲ ਉਹ ਲੈਂਗੁਏਜ ਨਾਲ ਸਿੱਖ ਲੈਂਦੇ ਨੇ। ਠੀਕ ਹੈ, ਇਹ ਤਾਂ ਜਸਟ ਇੱਕ ਇਗਜ਼ਾਮਪਲ ਸੀ ਜਿਹਦੇ ਨਾਲ ਮੈਂ ਤੁਹਾਨੂੰ ਐਕਸਪਲੇਨ ਕੀਤਾ। ਇਸ ਤੋਂ ਇਲਾਵਾ ਅਗਰ ਇਹ ਕੁਛ ਚੀਜ਼ਾਂ ਨੇ, ਤੁਸੀਂ ਇਹਦੇ ਵਿੱਚ ਵੀ ਦੇਖ ਸਕਦੇ ਹੋ ਕਿ ਪਹਿਲਾਂ ਬੱਚਾ ਐਕਸ਼ਨਸ ਦੇ ਨਾਲ ਸਿੱਖਦਾ ਹੈ, ਫਿਰ ਉਸਨੂੰ ਇਮੇਜਸ ਨਾਲ ਸਿੱਖਦਾ ਹੈ, ਫਿਰ ਉਸ ਤੋਂ ਬਾਅਦ ਅਬਸਟ੍ਰੈਕਟ ਸਿੰਬਲਸ ਦੇ ਨਾਲ ਉਹ ਸਿੱਖਣਾ ਸ਼ੁਰੂ ਕਰ ਦਿੰਦਾ ਹੈ। ਸਿੰਪਲ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਕੁਝ ਹੋਰ ਚੀਜ਼ਾਂ ਨੇ ਇਸ ਦੇ ਵਿੱਚ, ਜਿਵੇਂ ਕਿ ਛੋਟੇ ਛੋਟੇ ਜਿਹੇ ਪੁਆਇੰਟ ਆਪਾਂ ਬੋਲ ਸਕਦੇ ਹਾਂ, ਸਪਾਇਰਲ। ਠੀਕ ਹੈ, ਮਤਲਬ ਜਿਵੇਂ ਕਿ ਮੈਂ ਤੁਹਾਡੇ ਨਾਲ ਉਹੀ ਗੱਲ ਕਰ ਰਹੀ ਸੀ ਕਿ ਚੂੜੀਦਾਰ ਪਾਠਕ੍ਰਮ ਵੀ ਇਸਨੂੰ ਬੋਲ ਸਕਦੇ ਹਾਂ, ਜੋ ਘੁਮਾਉਂਦਾਰ ਵੀ ਬੋਲ ਸਕਦੇ ਹਾਂ, ਮਤਲਬ ਬਾਰ ਬਾਰ ਉਹੀ ਸਿੱਖਣਾ। ਠੀਕ ਹੈ, ਇਸਨੂੰ ਸਪਾਇਰਲ ਦੀ ਅਗਰ ਆਪਾਂ ਇਮੇਜ ਡਰੋ ਕਰੀਏ, ਕੁਛ ਇਸ ਤਰੀਕੇ ਦੀ ਇਮੇਜ ਉਸਦੀ ਹੁੰਦੀ ਹੈ। ਠੀਕ ਹੈ, ਹੁਣ ਅਗਰ ਆਪਾਂ ਕੁਛ ਵੀ ਨਵਾਂ ਸਿੱਖਦੇ ਹਾਂ, ਦੇਖੋ ਮੈਨੇ ਕੁਛ ਨਵਾਂ ਸਿੱਖਿਆ, ਠੀਕ ਹੈ, ਇੱਕ ਮਿੰਟ, ਮੈਨੇ ਕੁਛ ਸਿੱਖਿਆ, ਠੀਕ ਹੈ, ਫੋਰ ਐਗਜ਼ਾਮਪਲ ਮੈਨੇ ਸਿੱਖਿਆ, ਦੈਨ ਮੈਂ ਜਦੋਂ ਨਵਾਂ ਸਿੱਖਾਂਗੀ ਤਾਂ ਪਹਿਲਾਂ ਮੈਂ ਇਸ ਚੀਜ਼ ਨੂੰ ਨਾਲ ਲੈ ਕੇ ਫਿਰ ਉਸ ਤੋਂ ਬਾਅਦ ਸਿੱਖਾਂਗੀ, ਦੈਨ ਉਹੀ ਚੀਜ਼ ਦੁਬਾਰਾ ਰਿਪੀਟ ਕਰਕੇ ਦੁਬਾਰਾ। ਹੁਣ ਜੋ ਮੈਥ ਦੇ ਮੈਂ ਤੁਹਾਨੂੰ ਦੱਸਿਆ, ਮੈਥ ਦੀ ਆਪਾਂ ਇਗਜ਼ਾਮਪਲ ਕੀਤੀ, ਰਾਈਟ, ਜਿਹਦੇ ਵਿੱਚ ਆਪਾਂ ਇਹ ਚੀਜ਼ ਸਟੱਡੀ ਕੀਤੀ, ਇਹਦੇ ਵਿੱਚ ਕੀ ਹੈ, ਬੱਚੇ ਜੋ ਪ੍ਰੀਵੀਅਸ ਨੌਲੇਜ ਹੈ ਉਸਨੂੰ ਨਾਲ ਲੈ ਕੇ ਚੱਲ ਰਿਹਾ। ਇਸ ਤੋਂ ਇਲਾਵਾ ਆਪਾਂ ਕੋਈ ਵੀ ਸਬਜੈਕਟ ਕਰਦੇ ਹਾਂ, ਨੋਟ ਓਨਲੀ ਇਨ ਮੈਥਮੈਟਿਕਸ, ਆਪਾਂ ਨੂੰ ਹਮੇਸ਼ਾ ਜੋ ਪ੍ਰੀਵੀਅਸ ਨੌਲੇਜ ਉਸਨੂੰ, ਹੁਣ ਫੋਰ ਐਗਜ਼ਾਮਪਲ ਛੋਟੇ ਬੱਚੇ ਨੇ, ਪਹਿਲਾਂ ਉਹ ਏ ਬੀ ਸੀ ਸਿੱਖਦੇ ਨੇ, ਠੀਕ ਹੈ, ਏ ਬੀ ਇਸ ਤਰੀਕੇ ਨਾਲ ਜੋ ਲੈਟਰਸ ਨੇ ਉਹ ਸਿੱਖਦੇ ਨੇ, ਹੌਲੀ ਹੌਲੀ ਉਹ ਵਰਡਸ ਬਣਾਉਣਾ ਸ਼ੁਰੂ ਕਰ ਦਿੰਦੇ ਨੇ, ਕਿ ਉਹ ਲੈਟਰ ਦੀ ਨੌਲੇਜ ਨੂੰ ਛੱਡ ਦਿੰਦੇ ਨੇ, ਨਹੀਂ, ਉਹ ਏ ਬੀ ਦੀ ਨੌਲੇਜ ਨੂੰ ਨਾਲ ਲੈ ਕੇ ਚੱਲਦੇ ਨੇ, ਉਸ ਤੋਂ ਉਹ ਜੋ ਵਰਡਸ ਨੇ ਉਹ ਬਣਾਉਣਾ ਸ਼ੁਰੂ ਕਰਦੇ ਨੇ, ਔਰ ਵਰਡਸ ਨੂੰ ਜਦੋਂ ਉਹ ਬਣਾਉਣਾ ਸਿੱਖ ਲੈਂਦੇ ਨੇ, ਦੈਨ ਹੌਲੀ ਹੌਲੀ ਉਹ ਸੈਂਟੈਂਸ ਬਣਾਉਣਾ ਸ਼ੁਰੂ ਕਰਦੇ ਨੇ, ਮਤਲਬ ਆਪਣੇ ਨਾਲ ਪ੍ਰੀਵੀਅਸ ਨੌਲੇਜ ਲੈ ਕੇ ਚੱਲਦੇ ਨੇ, ਬਾਰ ਬਾਰ ਉਹਨਾਂ ਨੂੰ ਰਿਪੀਟ ਵੀ ਕਰਦੇ ਨੇ, ਔਰ ਨਾਲ ਨਾਲ ਲੈ ਕੇ ਚੱਲਦੇ ਵੀ ਰਹਿੰਦੇ ਨੇ, ਔਰ ਆਪਾਂ ਵੀ ਇਸੇ ਤਰੀਕੇ ਨਾਲ ਸਟੱਡੀ ਕਰਦੇ ਹਾਂ। ਇਸਨੂੰ ਆਪਾਂ ਕਹਿ ਸਕਦੇ ਹਾਂ, ਵੇਟ, ਇਸਨੂੰ ਆਪਾਂ ਕੀ ਕਹਿੰਦੇ ਹਾਂ, ਸਪਾਇਰਲ,
जो सीखते हैं उस लिए उसनों किसी ना किसी एम के ओ की जरूरत होंगी है, मोर नॉलेजेबल अदर की जरूरत होंगी है, उसकी मदद ना वो लर्निंग कर पाते हैं स्काफ फोल्डिंग। ठीक है, वह किन्ना द्वारा दिता गया सीगा, ब्रूनर द्वारा दिता गया सी। क्लियर है ये चीज़, जो स्काफ फोल्डिंग है वह किन्ना द्वारा दी गई है, ब्रूनर द्वारा दी गई है। अगर हाल तक तुम वाइगोस्की की थ्योरी नहीं पढ़ी तो तुम पढ़ सकते हो, वीडियोज़ अवेलेबल मिल जाएगी थानू। क्लीयर है ये चीज़ कॉन्सैप्ट। हूँ देखो ये किड़े कॉन्सैप्ट होंगे, टू डेवलप इंडक्टिव रीजनिंग, ताकि बच्चे की जो इंडक्टिव रीजनिंग है वह डेवलप हो सके। टू अंडरस्टैंड लैंग्वेज स्किल, बच्चे की जो लैंग्वेज स्किल है वह डेवलपमेंट हो सके, वह समझ सकन हो। ठीक है, तो ये तो बिल्कुल बेसिक जो चीज़ें सी। ठीक है, इस तो इलावा अगर गल करिए तो जो टीचर है वह एज अ आप कह सकते हैं कि जो उन्होंने फैसिलिटीज़ प्रोवाइड करवाद, इस थ्योरी के टीचर नू एक सुविधा कार्ड की तरह लिया गया। ठीक है, ताकि जो टीचर्स जो अगर गल करिए कि बच्चे खुद एक्टिविटीज़ करके सीखते हैं और उन्होंने हेल्प कौन करता है, टीचर करता है, तो एक सुविधा कार्ड की तरह इतने टीचर नू लिया गया, एक फैसिलिटी जो बच्चों नू प्रोवाइड करवाद। ठीक है, तो कुछ बिल्कुल बेसिक जी चीज़ें सी, बहुत सिंपल जी छोटी जी ईजी जी थ्यूरी है, स्टेजिस से ही गल की गई है। ठीक है, ये मैं थोड़ा दस सकती स्काफोल्डिंग ब्रूनर ने दी सी, और अगर गल करिए स्पायरल की गल की इन्होंने, बस यही सारी चीज़ें ने जो ये डिस्कस की गई हैं। इतने जो है थ्यूरी खत्म होंगी है, बहुत छोटी जी थ्यूरी सी। ठीक है, उम्मीद है कला कला पॉइंट क्लीयर हो गया होएगा, अगर नहीं होया तो कोई भी थोड़ा जो डाउट है ग्रुप के जो कमेंट सैक्शन पूछ लियो, वी विल डिस्कस इन नैक्सट वीडियो। ठीक है, जो फिर कोशिश करेंगे कि उत्थे थोड़ा जो डाउट है वो क्लीयर कर दिया जाए। इस अलावा अगर गल करिए तो जेकर थानू पसंद आया वीडियो तो थानू पता है कि लाइक तुसी करना है, शेयर करना है, ठीक है जी, सबसक्राइब करना है। क्लीयर, तो चलो फिर मिलते हैं। इस तो बाद आप करेंगे जीन प्याजेस मोरल डेवलपमेंट थ्योरी, कोगनीटिव थ्योरी आप प्याजे की हुनी हुनी करके हटे से, तेन मैंने सोचे कि थोड़ा जा चलो नाल ही रिलेट करता है, कुछ ज़्यादा डिफिकल्ट नहीं लगेगा, क्योंकि आप हुनी हुनी कोगनीटिव डेवलपमेंट ही थ्योरी ही पढ़ी है प्याजे द्वारा। अब ब्रूनर द्वारा जो है वो भी ज़्यादा कोई चेंज नहीं है, बस स्टेजेस के नेम आप कह सकते कि लग दिते हुए हैं, सो उसको स्टडी कर लेना। वैसे भी एक ही वीडियो का काम से। नैक्सट के आप गल करेंगे जीन प्याजेस मोरल डेवलपमेंट थ्यूरी, और प्याजे का तो नाम ही काफ़ी इंपोर्टेंट है, तो वो थ्यूरीज होनी ही होनी इंपोर्टेंट ने। ठीक है, तो उन्होंने आप प्रोपर डिटेल डिस्कस करेंगे। ठीक है जी, तो चलो फिर मिलते हैं नैक्सट वीडियो के नवी थ्यूरी लैके पूरी अपनी डिस्कशन होएगी। ठीक है, तो चलो फिर नैक्सट वीडियो के मिलते हैं। थैंक यू जी।